चढ़दी कला टाइम टीवी। ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਵੱਲ ਪੰਜਾਬੀ ਨਿਊਜ਼ ਦੇ ਵਿੱਚ ਸਵਾਗਤ ਹੈ। ਮੈਂ ਤੁਹਾਡੇ ਨਾਲ ਰਿਦਮ। ਖਬਰਾਂ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਕੁਝ ਖਾਸ ਹੈਡਲਾਈਨਸ ਤੇ। ਬੀਸੀ ਸਰਕਾਰ ਨੇ ਕੀਤੀ ਖੂਨਦਾਨ ਮੁਹਿੰਮ ਦੀ ਸ਼ੁਰੂਆਤ। 1984 ਵਿੱਚ ਸਿੱਖ ਨਸਲਕੁਸ਼ੀ ਦੇ ਸ਼ਹੀਦਾਂ ਨੂੰ ਸਮਰਪਿਤ ਹੋਵੇਗਾ ਨਵੰਬਰ ਦਾ ਮਹੀਨਾ। ਬ੍ਰਾਜ਼ੀਲ ਦੀ ਮਸ਼ਹੂਰ ਗਾਇਕਾ ਮੈਡੋਂਕਾ ਦੀ ਜਹਾਜ਼ ਹਾਦਸੇ 'ਚ ਮੌਤ। ਲਾਤੀਨੀ ਗ੍ਰੈਮੀ ਅਵਾਰਡ ਜੇਤੂ ਰਹਿ ਚੁੱਕੀ ਸੀ ਮੈਡੋਂਕਾ। ਚੀਨ ਤੇ ਪ੍ਰਦੂਸ਼ਣ ਦਾ ਹਮਲਾ। ਹਾਈਵੇ ਅਤੇ ਸਕੂਲਾਂ ਦੀਆਂ ਗਰਾਊਂਡਾਂ ਤੱਕ ਕਰਨੀਆਂ ਪਈਆਂ ਬੰਦ। ਨਿਊਯਾਰਕ ਸਿਟੀ 'ਚ ਵਿਖੀ ਦੀਵਾਲੀ ਦੀ ਰੌਣਕ। ਟਾਈਮਜ਼ ਸਕੁਆਇਰ ਤੇ ਧੂਮਧਾਮ ਨਾਲ ਮਨਾਈ ਗਈ ਦੀਵਾਲੀ। ਤੇ ਹੁਣ ਖਬਰਾਂ ਵਿਸਥਾਰ ਨਾਲ। ਬੀਸੀ ਸਰਕਾਰ ਨੇ 1984 ਵਿੱਚ ਸਿੱਖ ਨਸਲਕੁਸ਼ੀ ਨੂੰ ਸਮਰਪਿਤ ਸਿੱਖ ਨੇਸ਼ਨ ਵੱਲੋਂ ਸ਼ੁਰੂ ਕੀਤੀ ਖੂਨਦਾਨ ਮੁਹਿੰਮ ਨੂੰ ਮਾਨਤਾ ਦਿੰਦੇ ਹੋਏ ਨਵੰਬਰ ਮਹੀਨੇ ਨੂੰ ਸਿੱਖ ਨੇਸ਼ਨ ਬਲੱਡ ਡੋਨੇਸ਼ਨ ਮੰਥ ਐਲਾਨਿਆ ਹੈ। ਕੈਨੇਡਾ ਬਲੱਡ ਸਰਵਿਸਿਜ਼ ਦੀ ਇਹ ਸਭ ਤੋਂ ਵੱਡੀ ਮੁਹਿੰਮ ਹੈ ਜੋ ਹੁਣ ਤੱਕ ਲੱਖਾਂ ਲੋਕਾਂ ਦੀ ਜਾਨ ਬਚਾ ਚੁੱਕੀ ਹੈ। It's a real honor for us today, all of my colleagues and I, of government, to honor November as a Sikh Nation Blood Donation Campaign Month. This campaign symbolizes the good within our community. It's such a tragic incident in 1984. It lives deeply in every Sikh member's hearts. And so how does a community respond to something so negative? Well, they responded with saving lives by getting the largest campaign of blood donation in Canada, all of Canada. And so it's quite remarkable. It's an amazing group of volunteers, thousands of volunteers. ਇਹਨਾਂ ਨੇ ਆਨਰ ਕੀਤਾ ਨੂੰ ਪੋਜ਼ਿਟਿਵ ਵੇ, ਪਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਯੂਐਨਓ ਦੇ ਵਿੱਚ ਵੀ ਜਾਂ ਹਿੰਦੁਸਤਾਨ ਦੀ ਸਰਕਾਰ ਦੇ ਵਿੱਚ ਜਾਂ ਕੋਈ ਇਹ ਲੀਡਰਸ਼ਿਪ ਜੇ ਚੰਗੀ ਆਉਂਦੀ ਆ ਜਿਹਨੂੰ ਸਮਝ ਆ ਕੇ ਵਾਕਈ ਇਨਸਾਨੀਅਤ ਜਾਂ ਲੁਕਾਈ ਦੇ ਨਾਲ ਹੀ ਤੁਸੀਂ ਹੋ, ਉਹ ਵੀ ਆਪਣੇ 'ਚ ਹੀ ਆ ਨਾ। ਲੀਡਰ ਵੀ ਜਿਹੜੇ ਬਣਦੇ ਨੇ ਉਹ ਉੱਪਰੋਂ ਤਾਂ ਆਉਂਦੇ ਨਹੀਂ ਹੈਗੇ। ਸੋ ਉਹ ਜੋ ਸਮਝਣਗੇ ਕਿਤੇ ਨਾ ਕਿਤੇ, ਪਰ ਉਹ ਸਮਝਣਗੇ ਜ਼ਰੂਰ, ਬਿਕੋਜ਼ ਗੁਰੂ ਨਾਨਕ ਸਾਹਿਬ ਨੇ ਜਦੋਂ ਜਾਬਰ ਨੂੰ ਮੂੰਹ ਦੇ ਉੱਤੇ ਕਹਿਤਾ ਵੀ ਤੂੰ ਜਾਬਰ ਆ, ਤਾਂ ਉਹ ਉਦੋਂ ਤਾਂ ਮੀਡੀਆ ਨਹੀਂ ਸੀ, ਕੁਛ ਨਹੀਂ ਹੁੰਦਾ ਸੀ। ਹੁਣ ਘੱਟੋ ਘੱਟ ਆਪਣੇ ਕੋਲ ਇੱਕ ਵੌਇਸ ਆ, ਆਪਾਂ ਗੱਲ ਕਰਦੇ ਹਾਂ ਤਾਂ ਉਹਦੇ ਨਾਲ ਆਪਣਾ ਇੱਕ ਮੈਸੇਜ ਬਹੁਤ ਦੂਰ ਤੱਕ ਜਾ ਰਿਹਾ ਸੀ ਕਿ ਟਾਇਰੈਂਟ ਨੇ ਉੱਥੇ ਆਪਣਾ ਜਾਨਾਂ ਲਈਆਂ, ਖੂਨ ਦਾ ਬਦਲਾ ਖੂਨ ਕਹਿ ਕੇ ਜਾਨ ਲਈ ਸੀਗੀ। ਇੱਥੇ ਆਪਾਂ ਗੁਰੂ ਨਾਨਕ ਸਾਹਿਬ ਦਾ ਮੈਸੇਜ ਆਪਾਂ ਖੂਨ ਦੇ ਕੇ ਜਾਨਾਂ ਬਚਾਉਣ ਵਾਸਤੇ ਇਹਨੂੰ ਚੁਣਿਆ, ਇਸ ਰਾਹ ਨੂੰ ਚੁਣਿਆ। ਸੋ ਇਹ 23 ਸਾਲ ਦਾ ਸਫ਼ਰ ਜਿਹੜਾ ਆ ਇਹ ਹੋਇਆ ਆਲ ਵਲੰਟੀਅਰ ਬੇਸ ਸੀਗਾ। ਡੇ 1 ਤੋਂ ਇਹ ਮਨ ਦੇ ਵਿੱਚ ਤਹਈਆ ਸੀ ਕਿ ਇਹਨੂੰ ਕੰਪੇਨ ਜਿਹੜੀ ਆ ਇਹ ਕੌਮੀ ਕੰਪੇਨ ਰਵੇ, ਸਿੱਖ ਕੌਮ ਦੀ, ਤਾਂ ਹੀ ਇਹਨੂੰ ਆਪਾਂ ਸਿੱਖ ਨੇਸ਼ਨ ਕਹਿੰਦੇ ਆ। My dad organized the event in Kelowna when he found out what the organizers in Vancouver and Surrey were putting this event together, and he asked how can he join and how can he participate, and they're like, you know what, you can start this exact same campaign in your own city. So then he started it in 2004, and ever since that I had accompanied him to the campaign and helped organize it and, you know, volunteer as a donor. Each time you donate blood, you're saving 3 lives, and I can't think of anything that you can do that is that valuable in your own community. Everyone that we know will be impacted and will need blood at one point in their life. So what better way to honor the victims in 1984 by saving lives? ਓਨਟਾਰੀਓ ਖਾਲਸਾ ਦਰਬਾਰ ਵਿਖੇ ਬੰਦੀ ਛੋੜ ਦਿਵਸ ਮੌਕੇ ਸੰਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ। ਰਾਗੀ ਢਾਡੀ ਕਥਾ ਕੀਰਤਨ ਦਾ ਪ੍ਰਵਾਹ ਸਾਰਾ ਦਿਨ ਚੱਲਦਾ ਰਿਹਾ ਅਤੇ ਸੰਗਤਾਂ ਵੱਲੋਂ ਪੂਰਾ ਦਿਨ ਗੁਰੂ ਘਰ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਕੀਰਤਨ ਸਰਵਣ ਕੀਤਾ ਗਿਆ। ਪ੍ਰਬੰਧਕਾਂ ਵੱਲੋਂ ਸਮੁੱਚੀ ਸੰਗਤ ਨੂੰ ਇਸ ਮੌਕੇ ਵਧਾਈ ਦਿੱਤੀ ਗਈ ਅਤੇ ਕਿਸਾਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਵੀ ਕੀਤੀ ਗਈ। ਲੋਕਾਂ ਵੱਲੋਂ ਘਰਾਂ ਵਿੱਚ ਦੀਪਮਾਲਾ ਕੀਤੀ ਗਈ ਅਤੇ ਪਟਾਕੇ ਚਲਾ ਕੇ ਇਸ ਤਿਉਹਾਰ ਦੇ ਜਸ਼ਨ ਮਨਾਏ ਗਏ। ਉਹਨਾਂ ਦੀ ਨੌਲੇਜ ਲਈ ਮੈਂ ਦੱਸ ਦੇਣਾ ਚਾਹੁੰਦਾ ਕਿ ਵਰਲਡ ਸਿੱਖ ਆਰਗੇਨਾਈਜੇਸ਼ਨ ਜਿਹੜੀ 1984 ਦੇ ਵਿੱਚ ਬਣੀ, ਉਹਨੇ ਹੋਰ ਮੁਲਕਾਂ ਦੇ ਵਿੱਚ ਵੀ ਸੇਵਾਦਾਰ ਲੱਗੇ ਹੋਏ ਨੇ, ਪਰ ਅੱਜ ਇਹ ਆਰਗੇਨਾਈਜੇਸ਼ਨ ਜਿਹਦੇ ਵਿੱਚ ਸਾਡਾ ਯੂਥ ਇਨਵੋਲਵ ਹੈ। I was asked to be here as a board member for the World Sikh Organization. ਜਿਹੜੀ World Sikh Organization ਹੈ ਇਹ 1984 ਚ ਸੰਸਥਾ resilience. The World Sikh Organization has been doing work. campaign ਚਲਾਈ ਸੀਗੀ, ਪਤਾ ਨਹੀਂ ਤੁਸੀਂ ਇਹਨਾਂ ਦਿਨਾਂ ਚ ਦੇਖਿਆ ਹੋ, ਪਿਛਲੇ 2-3 ਦਿਨਾਂ ਤੋਂ ਅਸੀਂ ਆਨਲਾਈਨ ਇੱਕ ਕੈਂਪੇਨ ਚਲਾਈ ਹੈ। ਉੱਥੇ ਵੀ ਤੁਸੀਂ
ਅੱਜ ਮਾਣ ਕਰਨਾ ਹੈ, ਮਾਣ ਨਾਲ ਕਹਿਣਾ ਵੀ ਅਸੀਂ ਇੱਥੇ ਵੱਸਦੇ ਹਾਂ, ਅਸੀਂ ਨਹੀਂ ਰੁਕਣਾ ਕਿਸੇ ਕੋਲ। ਸਾਡੀ ਪਛਾਣ ਇੱਕ we can now say with pride, we live here. ਬਹੁਤ ਸਾਰੇ ਲੋਕਾਂ ਨੇ different organizations. We were told as immigrants that this is crown land, that this is Canada's land. ਸਾਨੂੰ ਇਹ ਨਹੀਂ ਸਿਖਾਇਆ ਗਿਆ ਕਿ ਇਹ ਕਿਹਦੀ ਧਰਤੀ ਹੈ, ਸਾਨੂੰ ਇਹ ਨਹੀਂ ਦੱਸਿਆ trees. We have to learn about the history of this land. In this past year, we saw the unmarked indigenous ਲੋਕਾਂ ਦੇ ਖਿਲਾਫ ਜਿਹੜੀਆਂ ਸਰਕਾਰਾਂ ਸਾਡੇ ਨਾਲ ਕੀਤੀਆਂ ਨੇ, indigenous ਲੋਕਾਂ ਨੇ ਕੀਤੀ ਜੈਨੋਸਾਈਡ ਸਕੂਲ ਦੇ ਰੂਪ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਅੰਟੈਰੀਓ ਖਾਲਸਾ ਦਰਬਾਰ ਵੱਲੋਂ, ਵਰਲਡ ਸਿੱਖ ਆਰਗੇਨਾਈਜੇਸ਼ਨ ਵੱਲੋਂ ਬੰਦੀ ਛੋੜ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਇਸ ਬੰਦੀ ਛੋੜ ਤੇ ਸਾਰੀ ਸੰਗਤ ਨੂੰ ਇਹੀ ਬੇਨਤੀ ਆ ਵੀ ਤੁਸੀਂ stay safe, make sure you celebrate with your families. ਜੇ ਗੁਰਦੁਆਰੇ ਆਉਣਾ, ਇੱਥੇ ਵੀ ਅਸੀਂ ਬਹੁਤ ਸੇਫਟੀ ਰੱਖੀ ਆ, ਗੁਰਦੁਆਰੇ ਆ ਕੇ ਵੀ ਮੱਥਾ ਟੇਕਣਾ, ਸਾਰੀ ਸੰਗਤ ਦੇ ਦਰਸ਼ਨ ਕਰਨੇ। ਤਾਂ ਤੁਸੀਂ ਸਾਰੇ ਸਮਾਜ ਦਾ ਸਾਥ ਦੇਣਾ। ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਯਾਦ ਰੱਖਦੇ ਹੋਇਆਂ ਤੁਸੀਂ ਆਪਣੇ ਆਪ ਨੂੰ ਵੀ ਮੁਕਤ ਕਰਾਉਣਾ ਤੇ ਨਾਲ ਦਿਆਂ ਨੂੰ ਵੀ ਮੁਕਤ ਕਰਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਲੋਕਾਈ ਨੂੰ ਅੰਟੈਰੀਓ ਖਾਲਸਾ ਦਰਬਾਰ ਡਿਕਸੀ ਰੋਡ ਗੁਰਦੁਆਰਾ ਸਾਹਿਬ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਤੇ ਨਾਲ ਦੀ ਨਾਲ ਸੇਵਾਦਾਰ ਕਮੇਟੀ ਵੱਲੋਂ ਅਸੀਂ ਅੱਜ ਬੰਦੀ ਛੋੜ ਦਿਵਸ ਤੇ ਬਹੁਤ ਬਹੁਤ ਵਧਾਈ ਪੇਸ਼ ਕਰਦੇ ਹਾਂ। ਸੋ ਆਓ ਆਪਾਂ, ਬੇਸ਼ੱਕ ਬੰਦੀ ਛੋੜ ਦਿਵਸ ਹਰ ਸਾਲ ਆਉਂਦਾ, ਆਪਾਂ ਮਨਾ ਲੈਂਦੇ ਹਾਂ, ਪਰ ਇਹਦਾ ਮਤਲਬ ਕੀ ਹੈ ਆਪਾਂ ਉਹਦੇ ਤੋਂ ਥੋੜਾ ਬਹੁਤ ਜਾਣੂ ਹੋਈਏ ਤੇ ਉਹਦੇ ਤੇ ਪਹਿਰਾ ਦਈਏ। ਸੋ ਅੱਜ ਸਾਡੇ ਕਿਸਾਨ ਵੀਰ ਜਿਹੜੇ ਆ ਉਹ ਦਿੱਲੀ ਬਾਰਡਰ ਤੇ ਬੈਠੇ ਨੇ ਆਪਣੇ ਹੱਕਾਂ ਮੰਨਣ ਦੀ ਖਾਤਰ, ਸੋ ਆਪਾਂ ਉਹਨਾਂ ਦੀ ਵੀ ਸਪੋਰਟ ਕਰੀਏ। ਸੋ ਨਾਲ ਦੀ ਨਾਲ ਅਸੀਂ ਫਿਰ ਦੁਬਾਰਾ ਸਾਰੀਆਂ ਸੰਗਤਾਂ ਨੂੰ ਫਿਰ ਦੁਬਾਰਾ ਵਧਾਈ ਪੇਸ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਭਾਈਚਾਰੇ ਦਾ ਬਹੁਤ ਹੀ ਪ੍ਰਚਲਿਤ ਤਿਉਹਾਰ ਦੀਵਾਲੀ ਦੇਸ਼ ਵਿਦੇਸ਼ ਵਿੱਚ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਬੀਤੇ ਦਿਨ ਵੀ ਸਮੂਹ ਭਾਈਚਾਰੇ ਵੱਲੋਂ ਬੰਦੀ ਛੋੜ ਦਿਵਸ ਅਤੇ ਦੀਵਾਲੀ ਦਾ ਤਿਉਹਾਰ ਪੂਰੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਤੇ ਹੋਰਨਾਂ ਵੱਲੋਂ ਵੀ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਵਧਾਈਆਂ ਦਿੱਤੀਆਂ ਗਈਆਂ। Hello everyone, bonjour à tous and happy Diwali. I'm so pleased to join you and members of Hindu, Sikh, Jain and Buddhist communities to celebrate the Festival of Lights. Known as a time to celebrate the victory of light over darkness, of right over wrong, it is also a time to celebrate the power of hope and knowledge. And as we work to finish the fight against COVID-19, this message couldn't be more important. I know many of you will enjoy sweets with your families, share gifts, and donate to charities to celebrate Diwali. And we should all follow your example of warmth and generosity as we take care of those around us and celebrate the diversity that makes us strong. On behalf of our family, Sophie and I wish you a happy Diwali. Merci. Today, South Asian communities around Ontario will celebrate Diwali. Diwali is known as the Festival of Lights. Ontario is proud to be home to a strong and vibrant South Asian community that have played a vital role in our province's success. This special occasion is an opportunity for family, friends, and communities to celebrate new beginnings and the triumph of light over darkness. Friends, the light at the end of the tunnel is growing brighter every day. I look forward to working together to create a stronger and better Ontario. I wish you all a very safe and happy Diwali. Namaste and Sat Shri Akal. I'm Nina Tangri, the Minister of Small Business and Red Tape Reduction, and Member of Provincial Parliament for Mississauga Streetsville. Happy Diwali and Bandi Chor Divas to the Hindu and Sikh community across the province and around the world. This joyous celebration symbolizes the victory of light over darkness, good over evil, and knowledge over ignorance. To everyone celebrating, as you light your diyas, may it illuminate your life with happiness, peace, and health. Happy Diwali and Bandi Chor Divas. Sat Shri Akal, this is Deepak Khanna, your MPP for Mississauga Malton. And I'm Rod Phillips, your MPP for Ajax. I would like to wish everyone in Ontario and across the globe happy Bandi Chor Divas. This day marks the liberation of the 6th Guru, released from prison along with the 52 kings imprisoned with him, thanks to his noble efforts and kindness.
As we reflect on the actions of Shri Guru Har Gobind Ji, we acknowledge our duty to not only think about ourselves, but to ensure that everyone is treated with respect, dignity and fairness. Together we are stronger. Bandi Chor Divas di lakh lakh vadaiyan. Diwali is one of the major religious festivals for Hindu and Jain communities and lasts for about 5 days. Diwali signifies victory of good over evil and knowledge over ignorance. The name is derived from the Sanskrit term Dipavali, means row of lights, to symbolizes the victory of light over darkness. As we light the diyas, the lamp, we are reminded that truth, goodness and love will always prevail. May Goddess Lakshmi bring an abundance of health and prosperity in your life and your loved ones. आप सबको दिवाली की बहुत-बहुत शुभकामनाएं. Happy Diwali. Happy Diwali. ਸਿੱਖ ਮੋਟਰਸਾਈਕਲ ਕਲੱਬ ਆਫ ontario ਵੱਲੋਂ ਅੱਜ ਆਪਣੇ ਸਾਲਾਨਾ ਗਾਲਾ ਦਾ ਐਲਾਨ ਕੀਤਾ ਗਿਆ ਜੋ ਕਿ ਐਤਵਾਰ 14 ਨਵੰਬਰ ਨੂੰ ਹੋਵੇਗਾ। ਕੋਵਿਡ ਮਹਾਮਾਰੀ ਦੇ ਚੱਲਦਿਆਂ ਸਿਹਤ ਤੇ ਸੇਫਟੀ ਕਾਰਨਾਂ ਕਰਕੇ ਇਹ ਸਾਲਾਨਾ ਇਵੈਂਟ ਪਿਛਲੇ 2 ਸਾਲਾਂ ਤੋਂ ਨਹੀਂ ਸੀ ਹੋਇਆ। ਹੁਣ ਕੋਵਿਡ ਨੂੰ ਥੋੜੀ ਠੱਲ ਪੈਣ ਕਾਰਨ ਪੂਰੀ ਅਹਤਿਆਤ ਵਰਤਦਿਆਂ ਹੋਇਆਂ ਕੈਨੇਡੀਅਨਸ ਵੱਲੋਂ ਇਨ ਪਰਸਨ ਇਕੱਠ ਕੀਤੇ ਜਾਣ ਲੱਗੇ ਨੇ, ਪਰ ਇਹਨਾਂ ਵਿੱਚ ਲੋਕਾਂ ਦੀ ਗਿਣਤੀ ਘੱਟ ਹੀ ਰੱਖੀ ਜਾਂਦੀ ਹੈ। ਇਸ ਮੌਕੇ ਸਿੱਖ ਮੋਟਰਸਾਈਕਲ ਕਲੱਬ ਆਫ ontario ਦੇ ਪ੍ਰੈਜ਼ੀਡੈਂਟ ਇੰਦਰਜੀਤ ਸਿੰਘ ਜਗਰਾਉਂ ਨੇ ਕਿਹਾ ਕਿ ਕਮਿਊਨਿਟੀ ਪ੍ਰੋਜੈਕਟਸ ਲਈ ਸਿੱਖ ਮੋਟਰਸਾਈਕਲ ਕਲੱਬ ਦੀ ਮਦਦ ਕਰਨ ਵਾਲੇ ਸਾਰੇ ਕਲੱਬਸ, ਗੁਰਦੁਆਰਿਆਂ, ਮੀਡੀਆ ਤੇ ਹੋਰਨਾਂ ਕਮਿਊਨਿਟੀਜ਼ ਇੰਸਟੀਟਿਊਟਸ ਦਾ ਉਹਨਾਂ ਦਿਲੋਂ ਧੰਨਵਾਦ ਕਰਦੇ ਹਾਂ। ਇਸ ਦੌਰਾਨ ਉਹਨਾਂ ਕਲੱਬ ਦੇ ਗਲਾਸ ਲਈ ਇੱਕ ਹਰ ਸਾਲ ਬੈਂਕੁਏਟ ਫੈਸਿਲਿਟੀਜ਼ ਮੁਹੱਈਆ ਕਰਵਾਉਣ ਵਾਲੇ ਚਾਂਦਨੀ ਬੈਂਕੁਏਟ ਹਾਲ ਦੇ ਸਟਾਫ ਤੇ ਮੈਨੇਜਮੈਂਟ ਦਾ ਵੀ ਧੰਨਵਾਦ ਕੀਤਾ। BC ਦੀ ਐਂਟੀ ਗੈਂਗ ਪੁਲਿਸ ਨੇ ਦੱਸਿਆ ਕਿ ਇੱਕ ਮਸ਼ਹੂਰ ਤੇ ਹਿੰਸਕ ਗੈਂਗ ਬ੍ਰਦਰਜ਼ ਕੀਪਰਜ਼ ਖਿਲਾਫ 3 ਸਾਲ ਦੀ ਇੱਕ ਜਾਂਚ ਤੋਂ ਬਾਅਦ ਗੈਂਗ ਦੇ ਕਈ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਕਈ ਤੇ ਅਪਰਾਧਿਕ ਚਾਰਜ ਵੀ ਲਗਾਏ ਗਏ ਨੇ। ਅੱਜ ਜਿਨ੍ਹਾਂ ਗੈਂਗ ਮੈਂਬਰਾਂ ਤੇ ਚਾਰਜਾਂ ਬਾਰੇ ਜਾਣਕਾਰੀ ਦਿੱਤੀ ਗਈ ਉਹਨਾਂ ਵਿੱਚ ਕਈ ਔਰਤਾਂ ਵੀ ਸ਼ਾਮਿਲ ਨੇ। This was a coordinated and collaborative approach not just by CFS UBC but police of jurisdiction all across the province, and we took a coordinated approach to attack this network. And really, this is something that demonstrates our ability to hit them before they can expand into other markets. Charged today are Amandeep Singh Kang, a 29-year-old male from Vancouver; Andrew Miguel Best, a 21-year-old male from Vancouver Island; Dylan Robert Ferris, a 22-year-old male from Surrey; Janat Bibi Nadeem, a 21-year-old female from Surrey; Moshmem Kanun Khan, a 45-year-old female from Surrey; and Tanisha Batty, a 25-year-old female from Vancouver. ਆਪਣੀ ਕਮਿਊਨਿਟੀ ਦੇ ਵਿੱਚ ਜਿਹੜੀ ਸੋਚ ਹੈ ਇਹ ਚੇਂਜ ਕਰਨ ਦੀ ਲੋੜ ਹੈ ਕਿ ਮੁੰਡਿਆਂ ਕੁੜੀਆਂ ਦੇ ਵਿੱਚ ਹੁਣ ਕੋਈ ਫਰਕ ਰਹਿ ਗਿਆ, ਕੋਈ ਫਰਕ ਨਹੀਂ ਰਹਿ ਗਿਆ। ਤੇ ਹੁਣ ਸਿਰਫ ਤੋਂ ਸਿਰਫ ਇਹਨਾਂ ਦੀ ਇਹ ਇਨਵੋਲਵਮੈਂਟ ਨਹੀਂ ਕਿ ਇਹਨਾਂ ਨੇ ਕੋਈ ਚੀਜ਼ ਆਪਣੇ ਬॉयਫ੍ਰੈਂਡ ਵਾਸਤੇ ਲੁਕੋਤੀ, ਹੁਣ ਇਹ ਐਕਟਿਵਲੀ ਸੁਪਰਵਾਈਜ਼ ਕਰ ਰਹੀਆਂ ਆ, ਮੋਨੀਟਰ ਕਰ ਰਹੀਆਂ ਆ, ਡਰੱਗ ਟ੍ਰੈਫਿਕਿੰਗ ਕਰ ਰਹੀਆਂ ਆ, ਕਾਰਾਂ ਚੋਰੀਆਂ ਹੋ ਰਹੀਆਂ ਆ, ਘਰਾਂ ਦੇ ਵਿੱਚ ਹੋਮ ਇਨਵੇਜਨ ਹੋ ਰਹੇ ਆ, ਆਪ ਗਨ ਯੂਜ਼ ਕਰਨ ਲੱਗ ਪਈਆਂ। UBC has noted several trends within the Brothers Keepers group, including how they aggressively sought to expand into new markets throughout British Columbia, utilizing reduced drug prices, product branding such as purple fentanyl, and increased street-level drug potency. We also continue to see organized crime groups in general push towards recruiting young offenders in an effort to avoid criminal charges against older and established members. Here we have an example of fentanyl that has been dyed purple, and it is individually packaged for dilodoping purposes. The best way I can explain dilodoping would be like a pizza delivery service. Someone would phone a number, that person on the other end would answer and take an order for a specific drug and a quantity. That person then would drive or meet the person that has ordered at a different location and make an exchange, a drug for money. dilodop operations ਕਹਿਣ ਦਾ ਮਤਲਬ ਹੈ ਕਿ ਛੋਟੇ ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਗੱਡੀਆਂ ਫੜਾ ਦੇਣੀਆਂ ਤੇ ਉਹਨਾਂ ਨੂੰ ਐਡਰੈਸ ਦੇ ਦੇਣੇ, ਫੋਨ ਨੰਬਰ ਦੇ ਦੇਣੇ ਤੇ ਉਹਨਾਂ ਨੂੰ ਸਮਝਾਉਣਾ ਆ ਇਸ ਜਗ੍ਹਾ ਤੇ ਜਾ ਕੇ ਤੁਸੀਂ ਡਰੱਗ ਸਪਲਾਈ ਕਰਨਾ। ਇਹ ਕੰਮ ਹੁਣ ਕੁੜੀਆਂ ਸੁਪਰਵਾਈਜ਼ ਕਰਨ ਲੱਗ ਪਈ। ਤੇ ਜੇ ਹੁਣ ਆਪਾਂ ਮਾਪਿਆਂ ਨੂੰ ਵੀ ਦੇਖਦੇ ਆ, ਮਾਪਿਆਂ ਨੇ ਮੋਸਟਲੀ ਜਿਹੜੀ ਟ੍ਰੈਡੀਸ਼ਨਲ ਫੈਮਿਲੀਜ਼ ਆ ਮੁੰਡਿਆਂ ਨੂੰ ਖੁੱਲੀ ਛੁੱਟ ਕਈ ਵਾਰੀ ਹੁੰਦੀ ਆ ਤੇ ਕੁੜੀਆਂ ਨੂੰ ਦੱਬ ਕੇ ਰੱਖਿਆ ਹੁੰਦਾ ਆ ਤੇ ਉਹਨਾਂ ਉੱਤੇ ਰਿਸਟ੍ਰਿਕਸ਼ਨਾਂ ਪਾਈਆਂ ਜਾਂਦੀਆਂ। ਦੋਸ ਆਰ ਟ੍ਰੈਡੀਸ਼ਨਲ ਵੈਲਿਊਜ਼ ਜਿਹੜੇ ਆਪਣੇ ਕਲਚਰ ਦੇ ਵਿੱਚ ਜਿਹੜੇ ਆਪਣੇ ਸੰਸਕਾਰ ਉਹਨਾਂ ਨੂੰ ਕਹਿ ਦਿੰਦੇ ਆ। ਪਰ ਇਹ ਵੈਸਟਰਨਾਈਜੇਸ਼ਨ ਦੇ ਨਾਲ ਤੇ ਜਿਹੜੇ ਬੱਚੇ ਇੱਥੇ ਬੋਰਨ ਆ ਦੇ ਡੋਨਟ ਆਪਰੇਟ ਦੈਟ ਵੇ।
ਸੋ ਹੁਣ ਜੇ ਤੁਸੀਂ ਬੱਚੇ ਉੱਤੇ ਕੋਈ ਰਿਸਟ੍ਰਿਕਸ਼ਨਸ ਪਾਉਣ ਦੀ ਕੋਸ਼ਿਸ਼ ਕਰਦੇ ਆ ਤੇ ਆਪਾਂ ਨੂੰ ਕਲਚਰਲ ਡਾਇਨਾਮਿਕਸ ਵੀ ਅੰਡਰਸਟੈਂਡ ਕਰਨ ਦੀ ਲੋੜ ਹੈ। ਸਰੀ ਸਕੂਲ ਬੋਰਡ ਨੇ ਨਿਰਣਾ ਲਿਆ ਹੈ ਕਿ ਉਹ ਆਪਣੇ ਡਿਸਟ੍ਰਿਕਟ ਦੇ ਅਧਿਆਪਕਾਂ ਜਾਂ ਹੋਰ ਸਟਾਫ ਲਈ ਵੈਕਸੀਨ ਲਾਜ਼ਮੀ ਨਹੀਂ ਕਰਨਗੇ, ਜਿਸ ਤੋਂ ਮਾਪੇ ਕਾਫੀ ਪਰੇਸ਼ਾਨ ਨੇ। ਪਰ ਸਕੂਲ ਬੋਰਡ ਅਨੁਸਾਰ ਵੈਕਸੀਨ ਲਾਜ਼ਮੀ ਕਰਨ ਤੇ ਸੈਂਕੜੇ ਸਟਾਫ ਦੀ ਕਮੀ ਨੂੰ ਪੂਰੀ ਕਰਨਾ ਔਖਾ ਹੈ, ਜਿਸ ਕਾਰਨ ਉਹਨਾਂ ਇਹ ਨਿਰਣਾ ਲਿਆ। ਡਾਟਾ ਹੈਗਾ ਜਿਹੜਾ ਨੰਬਰ ਸਾਨੂੰ ਡਾਕਟਰ ਬੋਨੀ ਹੈਨਰੀ ਦੇ ਆਫਿਸ ਵੱਲੋਂ ਮਿਲਿਆ, ਉਹਦੇ ਵਿੱਚ ਇਹ ਜਿਹੜੇ ਮੈਜੋਰਟੀ ਆਫ ਦਾ ਕੇਸਿਸ ਆਏ ਹੈਗੇ ਉਹ ਬੱਚਿਆਂ ਦੇ ਵਿੱਚ ਆਏ ਆ, ਨਾ ਕਿ ਸਟਾਫ ਦੇ ਵਿੱਚ। ਸਟਾਫ ਵਿੱਚ ਬਹੁਤ ਥੋੜੇ ਕੇਸਿਸ ਜਿਹੜੇ ਆਏ ਹੈਗੇ ਆ। ਸੋ ਬੱਚਿਆਂ ਦੀ ਹਲੇ ਜਿੰਨੀ ਚਿਰ ਤੱਕ ਵੈਕਸੀਨ ਮੈਂਡੇਟਰੀ ਨਹੀਂ ਹੁੰਦੀ ਹੈਗੀ ਛੋਟੇ ਬੱਚਿਆਂ ਦੀ, ਉਨੀ ਦੇਰ ਤੱਕ ਮੇਰੇ ਹਿਸਾਬ ਨਾਲ ਇਸ ਸਮੱਸਿਆ ਦਾ ਜਿਹੜਾ ਉਹ ਆਪਾਂ ਸਮਾਧਾਨ ਨਹੀਂ ਕਰ ਸਕਦੇ ਹੈ। ਸਰੀ ਸਕੂਲ ਡਿਸਟ੍ਰਿਕਟ ਨੇ ਇਹ ਡਿਸੀਜਨ ਲਿਆ ਹੈਗਾ, ਇਹ ਸਿਰਫ ਆਪ ਹੀ ਬੋਰਡ ਦਾ ਡਿਸੀਜਨ ਨਹੀਂਗਾ, ਇਹਦੇ ਵਿੱਚ ਮਿਨਿਸਟਰੀ ਆਫ ਐਜੂਕੇਸ਼ਨ ਨਾਲ ਵੀ ਅਸੀਂ ਸਲਾਹ ਮਸ਼ਵਰਾ ਕੀਤਾ, BCPC ਨਾਲ ਵੀ ਸਲਾਹ ਮਸ਼ਵਰਾ ਕੀਤਾ ਹੈ ਤੇ ਆਪਣੀ ਜਿਹੜੀ ਟੀਚਰਸ ਐਸੋਸੀਏਸ਼ਨ ਦੇ ਨਾਲ ਵੀ। ਸੋ ਅਸੀਂ ਜਿਹੜਾ ਆਪਣਾ ਫੈਸਲਾ ਹੈਗਾ ਇਹ ਬਹੁਤ ਹੀ ਜ਼ਿਆਦਾ ਪਹਿਲੂਆਂ ਨੂੰ ਮੱਦੇਨਜ਼ਰ ਰੱਖ ਕੇ ਜਿਹੜਾ ਇਹ ਬਣਾਇਆ ਹੈਗਾ ਡਿਸਟ੍ਰਿਕਟ ਨੇ ਫੈਸਲਾ। You know, as parents, ਅਸੀਂ disappointed ਹਾਂ that ਕਿਹੜੀ ਸਰੀ ਸਕੂਲ ਡਿਸਟ੍ਰਿਕਟ ਆ ਉਹਨਾਂ ਨੇ ਵੈਕਸੀਨਸ ਮੈਂਡੇਟ ਨਹੀਂ ਕੀਤੇ। ਅਸੀਂ ਹੋਪ ਕਰਦੇ ਸੀ and ਸਾਨੂੰ ਪਤਾ that many parents ਇਹੀ ਚਾਹੁੰਦੇ ਸੀ that ਵੈਕਸੀਨਸ ਮੈਂਡੇਟ ਕੀਤੀਆਂ ਜਾਵੇ, ਸਪੈਸ਼ਲੀ ਐਲੀਮੈਂਟਰੀ ਸਕੂਲ ਦੇ ਵਿੱਚ ਕਿਹੜੇ ਟੀਚਰਾਂ ਪੜ੍ਹਾਉਂਦੀਆਂ ਜਾਂ ਕਿਹੜੇ ਨਿਆਣੇ ਨਿਊ ਅਸਿਸਟੈਂਟਸ ਟੀਚਰਾਂ ਆਉਂਦੀਆਂ ਜਾਂ ਵਲੰਟੀਅਰਸ ਆਉਂਦੇ ਆ ਜਾਂ ਕੋਈ ਹੋਰ ਸਟਾਫ ਆ ਸਕੂਲ ਦੇ ਵਿੱਚ, that ਉਹ ਮੈਂਡੇਟ ਹੋਣਾ ਚਾਹੀਦਾ ਸੀਗਾ, ਸਪੈਸ਼ਲੀ ਸਿੰਸ ਕਿਹੜੇ ਸਾਡੇ ਨਿਆਣੇ ਆ they're the most vulnerable right now, ਉਹਨਾਂ ਕੋ ਵੈਕਸੀਨਸ ਨਹੀਂ ਲੱਗ ਸਕਦੀ। ਪੈਰੈਂਟਸ ਇਹ ਵੀ ਅਸੀਂ ਸੁਣਿਆ that ਉਹ disappointed that BC ਕਿਹੜੀ ਐਜੂਕੇਸ਼ਨ ਮਿਨਿਸਟਰੀ ਆ ਉਹਨਾਂ ਨੇ ਕਾਹਤੇ ਨਹੀਂ ਸਟੈਪ ਅਪ ਕੀਤਾ, ਉਹਨਾਂ ਨੇ ਕਾਹਤੇ each district ਨੂੰ ਉਹਨਾਂ ਨੇ ਜ਼ਿੰਮੇਵਾਰੀ ਦਿੱਤੀ, ਉਹਨਾਂ ਨੇ ਕਾਹਤੇ ਨਹੀਂ ਲਈ ਜ਼ਿੰਮੇਵਾਰੀ ਜੇ ਉਹ ਬਾਕੀ ਚੀਜ਼ਾਂ ਨਹੀਂ ਲੈ ਸਕਦੇ ਆ that you know ਸਕੂਲੇ ਜਾਣਾ ਪੈਣਾ, you know ਇੱਦਾਂ ਕਰਨਾ ਪੈਣਾ, then as a ministry of education ਉਹਨਾਂ ਦਾ ਫਰਜ਼ ਬਣਦਾ ਸੀ that ਅਸੀਂ ਇਹ ਡਿਸੀਜਨ ਲਈਏ that is good for our children। ਜੇ ਅਸੀਂ ਇਹ ਮੈਂਡੇਟਰੀ ਕਰ ਦਿੰਨੇ ਹੈਗੇ ਆ, ਜੇ ਅਸੀਂ ਕਹੀਏ ਵੀ ਉਹ 13% ਦੇ ਵਿੱਚੋਂ ਐਟਲੀਸਟ 5% ਅਸੀਂ ਮੰਨ ਕੇ ਚੱਲਦੇ ਆ ਵੀ ਸਟਾਫ ਘਰੇ ਬੈਠ ਜਾਏਗਾ, ਚਾਹੇ ਉਹ ਟੀਚਰਸ ਔਨ ਕਾਲ ਹੈਗੇ ਆ, ਚਾਹੇ ਉਹ ਐਜੂਕੇਸ਼ਨ ਅਸਿਸਟੈਂਟਸ ਹੈਗੇ ਆ ਜਾਂ ਉਹ ਟੀਚਰਸ ਰੈਗੂਲਰ ਟੀਚਰਸ ਹੈਗੇ ਆ। ਜੇ ਆਪਾਂ 5% ਵੀ ਗੱਲ ਕਰੀਏ ਤਾਂ ਤਕਰੀਬਨ 600 ਜਿਹੜਾ ਸਟਾਫ ਮੈਂਬਰ ਅਸੀਂ, ਔਰ 600 ਸਟਾਫ ਮੈਂਬਰ ਘਰੇ ਬੈਠਣਾ ਇੱਕ ਬਹੁਤ ਹੀ ਵੱਡਾ ਇੰਪੈਕਟ ਸਕੂਲ ਡਿਸਟ੍ਰਿਕਟ ਤੇ ਔਰ ਉਹਦੀ ਜਿਹੜਾ ਸਿੱਧਾ ਤੇ ਸਿੱਧਾ ਅਸਰ ਉਹਦਾ ਜਿਹੜਾ ਬੱਚਿਆਂ ਦੀ ਐਜੂਕੇਸ਼ਨ ਦੇ ਉੱਤੇ ਹੋਣਾ ਹੈਗਾ। You know, schools ਬੰਦ ਹੋ ਸਕਦੇ ਆ। Yes, we understand as parents that ਹਾਂ ਬੰਦ ਹੋ ਸਕਦੇ ਆ ਜਾਂ shortages ਹੋ ਸਕਦੀਆਂ, but ਜੇ ਤੁਸੀਂ also ਦੇਖਿਆ ਜਾਵੇ that ਕੋਦੋਂ ਵੀ ਬਾਕੀ sectors ਨੇ, like say ਤੁਸੀਂ BC Hydro, ਤੁਸੀਂ ਦੇਖ ਲਓ you know healthcare workers, long-term healthcare workers, although we see mandate that vaccine rates have gone up, that ਉਹਨਾਂ ਦੇ sectors that ਉਹਨਾਂ ਨੇ ਦੇਖਿਆ that ਜੇ ਕਦੋਂ mandate ਕੀਤੀ ਜਾਏ vaccines ਜਾ ਕੇ ਲਵਾ ਲੈਂਦੇ ਆ ਤੇ vaccine rates will go higher। ਹੁਣ ਤੁਸੀਂ ਕਹਿੰਦੇ that ਜੇ ਸਾਡੇ ਨਾਲ ਮਸ਼ਵਰਾ ਕੀਤਾ, ਪਰ I think most parents ਇਹੀ ਫੀਲ ਕਰਦੇ that ਸਾਨੂੰ ਨਹੀਂ ਪੁੱਛਿਆ ਗਿਆ। ਕੋਵਿਡ-19 ਮਹਾਮਾਰੀ ਦੇ ਮਾੜੇ ਪ੍ਰਭਾਵ ਤੋਂ ਦੁੱਧ ਵੀ ਨਹੀਂ ਬਚ ਸਕਿਆ, ਜਿਸ ਦੀਆਂ ਕੀਮਤਾਂ ਵਿੱਚ ਅਗਲੇ ਸਾਲ ਦੇ ਸ਼ੁਰੂ ਤੋਂ ਵੱਡਾ ਵਾਧਾ ਹੋ ਸਕਦਾ ਹੈ। ਇਸ ਕਾਰਨ ਡੈਰੀ ਫਾਰਮਰਸ ਦੀ ਲਾਗਤ ਵਿੱਚ ਆਏ ਵਾਧੇ ਨਾਲ ਸੰਬੰਧਿਤ ਦੱਸਿਆ ਗਿਆ ਹੈ। ਡੈਰੀ ਕਿਸਾਨ ਜਿੱਥੇ ਇਸ ਵਾਧੇ ਦਾ ਸਵਾਗਤ ਕਰ ਰਹੇ ਨੇ, ਉੱਥੇ ਹੀ ਖਪਤਕਾਰਾਂ ਨੂੰ ਆਪਣਾ ਖਰਚਾ ਵਧਣ ਦੀ ਚਿੰਤਾ ਹੈ। Comes at a shock when you hear such a large announcement all at once. Prices often kind of creep up gradually, but when you hear about an almost 10% increase at once, it certainly reminds you how vulnerable we are as consumers. And we're talking significantly. For example, the feed cost for our cows has increased by 27% over the past 2 years. You know, fuel costs are at about a 30% over those 2 years, as well as you know, the other thing that's been quite disruptive is, of course, as I'm sure everybody else has experienced in the pandemic, is the labor situation, which has become, you know, more volatile, and certainly costs have gone up. It doesn't make up for losses that we've already experienced on the farm. It just helps us catch up going forward, that we're going to be closer to what it actually, you know, what actual cost of production for the milk is. So it's going to help, and it's going to bring us closer to that point where we can, you know, where we can break even and we can continue, you know, milking those cows. We've already seen cheese and these other products coming up in price in the store over the last few months, so they've already started the increases. So we might not necessarily see the full increase, you know, after in the new year when the milk prices go up. But, you know, a lot is changing. Inflation, of course, is still a major concern, so I think we'll have to wait. But we can certainly definitely be prepared for increases across the board in yogurt and cheese and ice cream and all the things that we enjoy. Price ज़्यादा है, पहले already ज़्यादा है, तो मैं ਵਧਣੀ ਨਹੀਂ ਚਾਹੀਦੀ।
इंडियंस तो दूध के बगैर रह नहीं सकते. With the high price, it doesn't matter. You can make less quantity, right? That's the only option we have. तो मैं शायद शिफ्ट कर सकती हूँ सोया मिल्क और कोकोनट पे. सोया हम ऑलरेडी यूज कर रहे हैं, सो आई थिंक मैं सोया और आलमंड पे भी यूज कर सकती हूँ. Our priority is always to, feed the cows, look after the cows. I mean, that is absolutely essential. But then if you're not meeting cost of production, then there's other areas that you kind of kick the ball forward on that. ਫੋਰਡ ਸਰਕਾਰ ਵੱਲੋਂ ਆਪਣੀ ਫਾਲ ਇਕਨੋਮਿਕ ਸਟੇਟਮੈਂਟ ਜਾਰੀ ਕੀਤੀ ਗਈ ਹੈ। ਇਸ ਵਿੱਚ ਸਰਕਾਰ ਨੇ ਇੰਫਰਾਸਟ੍ਰਕਚਰ ਪ੍ਰੋਜੈਕਟਾਂ ਜਿਨ੍ਹਾਂ ਵਿੱਚ ਹਾਈਵੇਜ਼ ਵੀ ਸ਼ਾਮਿਲ ਨੇ ਤੇ ਅਗਲੇ ਸਾਲ ਓਨਟਾਰੀਓ ਦੇ ਪਰਿਵਾਰਾਂ ਦੇ ਸਟੇਕੇਸ਼ਨ ਦਾ ਆਨੰਦ ਮਾਣਨ ਲਈ ਟੈਕਸ ਕ੍ਰੈਡਿਟ ਨੂੰ ਵੀ ਸ਼ਾਮਿਲ ਕੀਤਾ ਗਿਆ ਹੈ। ਬਿਲਡ ਓਨਟਾਰੀਓ ਪਲਾਨ ਵਿੱਚ ਅਗਲੇ 10 ਸਾਲਾਂ ਵਿੱਚ ਸਰਕਾਰ ਨੇ ਅਹਿਮ ਪ੍ਰੋਜੈਕਟਸ ਉੱਤੇ $148.1 ਬਿਲੀਅਨ ਖਰਚਣ ਦੀ ਯੋਜਨਾ ਬਣਾਈ ਹੈ। ਮਾਰਚ ਵਿੱਚ 2021 ਦਾ ਬਜਟ ਐਲਾਨੇ ਜਾਣ ਮੌਕੇ ਜੋ ਐਲਾਨ ਕੀਤਾ ਗਿਆ ਸੀ ਉਸ ਨਾਲੋਂ ਇਹ $2.7 ਬਿਲੀਅਨ ਵੱਧ ਹੈ। ਇਸ ਦੇ ਨਾਲ ਹੀ ਪ੍ਰੋਵਿੰਸ ਵੱਲੋਂ ਸਾਲ 2021-22 ਲਈ $21.5 ਬਿਲੀਅਨ ਦੇ ਘਾਟੇ ਦਾ ਵੀ ਐਲਾਨ ਕੀਤਾ ਗਿਆ। Today our government shared our plan for growing a stronger economy that works for everybody. Our plan for jobs. Our plan for opportunities, our plan to build Ontario. It's a plan that is prudent and responsible. It's a plan to protect the progress we have made. It's a plan to build for the future. And it's a plan to work for the workers who make it all happen. As a government, we do not want to go back to the politics of no. Instead, we are saying yes. Yes to building, yes to investing, and yes to growing. It's a plan that says yes to the better and brighter future that the people of Ontario deserve. Well, we're roughly 6 months further down the road, and what we're signaling today and making it very clear, Rob, is that we're building. We're serious about building Highway 413. This is the first time that we're actually putting money in the capital plan, that we're advancing the Bradford bypass. Of course, there's still a lot of planning and process and assessments that have to occur, and you don't build these things overnight, but we're very serious about moving people and goods. I mean, congestion and gridlock you just see it today, and with the population growing by about 1 million every 5 years in the greater Golden Horseshoe, 2 million over 10 years. Not all of them will be in Toronto, where we're building subways to take cars off the road, where we're building so people can move more effectively. You can't cycle and walk in parts of the 905. So we've got to build highways, and so we're just moving that along, and that's what's changed since. Well, it's still very early stages in the process. As Rob Benzie just mentioned, this is the first time we've actually put money in the capital plan for the Highway 413. We're advancing the plans, which are still early on Bradford bypass, and of course there's a lot of commercially sensitive information that goes with that. But what I'm saying is that we're putting money aside. We'll continue to put money aside, and we'll continue as we go through the process of planning and design and the assessments to figure out exactly how much this is all going to cost. We haven't gone to any procurements, no competitive tenders. So, Mike, and I think you would know and would agree, it's premature to put definitive numbers in place. But as Rob Benzie just asked, we're putting money aside to build highways. ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 552ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਰਬਾਬੀ ਭਾਈ ਮਰਦਾਨਾ ਫਾਊਂਡੇਸ਼ਨ ਵੱਲੋਂ 7 ਨਵੰਬਰ ਨੂੰ ਸ਼ਾਮ 6 ਵਜੇ ਤੋਂ ਰਾਤ 8:30 ਵਜੇ ਤੱਕ ਗੁਰਦੁਆਰਾ ਜਨਮ ਅਸਥਾਨ ਨਨਕਾਣਾ ਸਾਹਿਬ ਵਿਖੇ ਚੌਥਾ ਮਹਾਨ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਭਾਈ ਸੰਤੋਖ ਸਿੰਘ, ਬੀਬੀ ਮਨਵੀਰ ਕੌਰ, ਭਾਈ ਮਨਦੀਪ ਸਿੰਘ, ਭਾਈ ਗੁਰਚਰਨ ਸਿੰਘ, ਭਾਈ ਨੀਮ ਲਾਲ ਗੁਰਬਾਣੀ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ ਅਤੇ ਹੋਰ ਵੀ ਉੱਘੀਆਂ ਸ਼ਖਸੀਅਤਾਂ ਸਮਾਗਮ ਵਿੱਚ ਸ਼ਮੂਲੀਅਤ ਕਰਨਗੀਆਂ। सूबा क्वींसलैंड के शहर ब्रिस्बेन के सिटी हॉल सामने भारतीय भाईचारे ते सहयोगी संस्थावां वल्लों दिवाली मेला आयोजित किया गया। प्रबंधकों वल्लों दिवाली मेला करवाउण लई अडानी ग्रुप वल्लों लई गई स्पॉन्सर करके किसान हतैशी संस्था किसान एकता क्लब वल्लों इसका विरोध करदਿਆਂ रोस मुजाहरा किया गया ਅਤੇ चल रहे किसानी अंदोलन के हक च आवाज बुलंद की गई। इस शांतमई रोस मुजाहरे विच बुलारियां ते स्थानक लोकां ने भारी रोस का प्रगटावा करਦਿਆਂ भारत की केंद्र सरकार नूं भंडिया ਅਤੇ दिवाली मेले के प्रबंधकों नूं अडानी का विरोध करन दी पुरजोर मंग की। ब्राजील की सब तो मशहूर गायिका ते लातीनी ग्रैमी जेतू
ਮਾਰੀਲੀਆ ਮੈਡੋਕਾ ਦੀ ਸ਼ੁੱਕਰਵਾਰ ਨੂੰ ਇੱਕ ਸੰਗੀਤ ਪ੍ਰੋਗਰਾਮ ਲਈ ਜਾਂਦੇ ਸਮੇਂ ਜਹਾਜ਼ ਹਾਦਸੇ ਵਿੱਚ ਮੌਤ ਹੋ ਗਈ। ਉਹ 26 ਸਾਲ ਦੀ ਸੀ। ਮੈਡੋਕਾ ਦੇ ਦਫ਼ਤਰ ਨੇ ਇੱਕ ਬਿਆਨ ਵਿੱਚ ਉਹਨਾਂ ਦੀ ਮੌਤ ਦੀ ਪੁਸ਼ਟੀ ਕੀਤੀ ਤੇ ਕਿਹਾ ਕਿ ਜਹਾਜ਼ ਵਿੱਚ ਸਵਾਰ 4 ਹੋਰ ਯਾਤਰੀਆਂ ਦੀ ਵੀ ਮੌਤ ਹੋ ਗਈ ਹੈ। ਮੈਡੋਕਾ ਦਾ ਜਹਾਜ਼ ਉਹਨਾਂ ਦੇ ਜੱਦੀ ਸ਼ਹਿਰ ਗੋਇਆਨੀਆ ਅਤੇ ਰੀਓ ਡੀ ਜਨੇਰੀਓ ਦੇ ਉੱਤਰ ਵਿੱਚ ਸਥਿਤ ਮਿਨਸ ਗ੍ਰੇਸ ਸੂਬੇ ਦੇ ਇੱਕ ਛੋਟੇ ਜਿਹੇ ਸ਼ਹਿਰ ਕੇਰੇਟਿੰਗਾ ਵਿਚਕਾਰ ਹਾਦਸਾਗ੍ਰਸਤ ਹੋ ਗਿਆ। ਮਿਨਸ ਗ੍ਰੇਸ ਸੂਬੇ ਦੀ ਪੁਲਿਸ ਨੇ ਵੀ ਹਾਦਸੇ ਦੇ ਕਾਰਨਾਂ ਬਾਰੇ ਵੇਰਵੇ ਦਿੱਤੇ ਬਿਨਾਂ ਮੈਡੋਕਾ ਦੀ ਮੌਤ ਦੀ ਪੁਸ਼ਟੀ ਕੀਤੀ। ਤਸਵੀਰਾਂ ਤੇ ਵੀਡੀਓਜ਼ ਵਿੱਚ ਇੱਕ ਝਰਨੇ ਦੇ ਬਿਲਕੁਲ ਹੇਠਾਂ ਹਾਦਸਾਗ੍ਰਸਤ ਜਹਾਜ਼ ਨੂੰ ਦੇਖਿਆ ਗਿਆ। ਇਸ ਤੋਂ ਪਹਿਲਾਂ ਮੈਡੋਕਾ ਨੇ ਇੱਕ ਵੀਡੀਓ ਪੋਸਟ ਕੀਤੀ ਸੀ ਜਿਸ ਵਿੱਚ ਉਹ ਜਹਾਜ਼ ਵੱਲ ਜਾਂਦੀ ਨਜ਼ਰ ਆ ਰਹੀ ਸੀ। ਚੀਨ ਨੂੰ ਭਾਰੀ ਪ੍ਰਦੂਸ਼ਣ ਕਾਰਨ ਸ਼ੁੱਕਰਵਾਰ ਨੂੰ ਰਾਜਧਾਨੀ ਬੀਜਿੰਗ 'ਚ ਹਾਈਵੇ ਤੇ ਸਕੂਲਾਂ ਦੇ ਖੇਡ ਮੈਦਾਨਾਂ ਨੂੰ ਬੰਦ ਕਰਨ ਲਈ ਮਜਬੂਰ ਹੋਣਾ ਪਿਆ। ਬੀਜਿੰਗ ਮਿਊਨਿਸਪੈਲਿਟੀ ਨੇ ਭਾਰੀ ਹਵਾ ਪ੍ਰਦੂਸ਼ਣ ਨੂੰ ਵੇਖਦੇ ਹੋਏ ਯੈਲੋ ਅਲਰਟ ਜਾਰੀ ਕੀਤਾ ਜੋ ਵੀਰਵਾਰ ਸ਼ਾਮ 4 ਵਜੇ ਤੋਂ ਲਾਗੂ ਹੋਇਆ। ਹਵਾ ਪ੍ਰਦੂਸ਼ਣ ਲਈ ਦੇਸ਼ ਦੀ ਚੇਤਾਵਨੀ ਪ੍ਰਣਾਲੀ ਦੇ ਤਹਿਤ ਲਾਲ ਸਭ ਤੋਂ ਗੰਭੀਰ ਚੇਤਾਵਨੀ ਹੈ। ਇਸ ਤੋਂ ਬਾਅਦ ਸੰਤਰੀ, ਪੀਲਾ ਤੇ ਨੀਲਾ ਰੰਗ ਆਉਂਦਾ ਹੈ। ਸ਼ੁੱਕਰਵਾਰ ਨੂੰ ਉੱਤਰੀ ਚੀਨ ਦੇ ਕੁਝ ਇਲਾਕਿਆਂ 'ਚ ਧੁੰਦ ਦੇ ਕਾਰਨ ਦ੍ਰਿਸ਼ਟਤਾ 200 ਮੀਟਰ ਤੋਂ ਵੀ ਘੱਟ ਰਹਿ ਗਈ। ਧੁੰਦ ਘੱਟ ਤੋਂ ਘੱਟ ਸ਼ਨੀਵਾਰ ਤੱਕ ਬਣੀ ਰਹਿਣ ਦੀ ਸੰਭਾਵਨਾ ਹੈ। ਦੁਨੀਆ 'ਚ ਗ੍ਰੀਨ ਹਾਊਸ ਗੈਸਾਂ ਦੇ ਸਭ ਤੋਂ ਵੱਡੇ ਜਨਕ ਚੀਨ ਨੇ ਹਾਲ ਦੇ ਮਹੀਨਿਆਂ 'ਚ ਸਪਲਾਈ ਲੜੀ 'ਚ ਊਰਜਾ ਸੰਕਟ ਨਾਲ ਨਜਿੱਠਣ ਲਈ ਕੋਲੇ ਦੇ ਉਤਪਾਦਨ 'ਚ ਅੰਨ੍ਹੇਵਾਹ ਵਾਧਾ ਕੀਤਾ। ਵਿਦੇਸ਼ ਦੀ ਧਰਤੀ ਤੇ ਪੰਜਾਬੀਆਂ ਵੱਲੋਂ ਮੱਲਾ ਮਾਰਨ ਦੀ ਫਹਿਰਿਸਤ ਵਿੱਚ ਇੱਕ ਹੋਰ ਨਾਮ ਜੁੜਿਆ। ਜ਼ਿਲ੍ਹਾ ਹੁਸ਼ਿਆਰਪੁਰ ਦੇ ਟਾਂਡਾ ਨਾਲ ਸੰਬੰਧਿਤ ਨੌਜਵਾਨ ਪਰਮਜੀਤ ਸਿੰਘ ਆਸੀ ਅਮਰੀਕਾ ਦੇ ਨਿਊਯਾਰਕ ਪੁਲਿਸ ਡਿਪਾਰਟਮੈਂਟ ਵਿੱਚ ਅਫਸਰ ਬਣਿਆ। ਸਤਨਾਮ ਸਿੰਘ ਅਤੇ ਸਰਬਜੀਤ ਕੌਰ ਦੇ ਹੋਣਹਾਰ ਪੁੱਤਰ ਦੀ ਇਸ ਪ੍ਰਾਪਤੀ ਦੇ ਅੱਜ ਪੂਰਾ ਟਾਂਡਾ ਨਗਰ ਫਖਰ ਮਹਿਸੂਸ ਕਰ ਰਿਹਾ ਹੈ। ਬੀਤੇ ਦਿਨੀ ਨਿਊਯਾਰਕ ਸਿਟੀ ਦੇ ਟਾਈਮਜ਼ ਸਕੁਅਰ ਤੇ ਦੀਵਾਲੀ ਮਨਾਉਣ ਲਈ ਹਜ਼ਾਰਾਂ ਲੋਕ ਆਏ, ਜਿਨ੍ਹਾਂ 'ਚ ਵੱਡੀ ਗਿਣਤੀ 'ਚ ਭਾਰਤੀ ਅਮਰੀਕੀ ਵੀ ਸ਼ਾਮਿਲ ਸਨ। ਨਿਊਯਾਰਕ ਰਾਜ ਦੀ ਗਵਰਨਰ ਕੈਥਲੀਨ ਕੋਰਟਨੀ ਹੋਚੁਲ ਨੀਟਾ ਪਸੀਨ ਨਾਲ ਟਾਈਮਜ਼ ਸਕੁਅਰ ਤੇ ਦੀਵਾਲੀ ਸਮਾਗਮ ਦੀ ਨਿਰਮਾਤਾ ਅਤੇ ਬੋਲਾ ਕਾਰਪੋਰੇਸ਼ਨ ਦੇ ਹੈਰੀ ਸਿੰਘ ਇਸ ਸਮਾਰੋਹ 'ਚ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਸਮਾਰੋਹ ਵਿੱਚ ਆਰੀਆ ਡਾਂਸ ਅਕੈਡਮੀ ਵੱਲੋਂ ਡਾਂਸ ਵੀ ਕੀਤਾ ਗਿਆ। ਇਸ ਸਮਾਗਮ ਵਿੱਚ ਕੁਝ ਉੱਚੇ ਦਰਜੇ ਦੇ ਸਰਕਾਰੀ ਅਧਿਕਾਰੀਆਂ ਤੇ ਵਪਾਰਕ ਜਗਤ ਦੇ ਪਤਵੰਤਿਆਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਵੈਂਟ ਗੁਰੂ ਇੰਕ ਦੀ ਪ੍ਰਧਾਨ ਨੀਤਾ ਬਸੀਨ ਨੇ ਕਿਹਾ, ਅਸੀਂ ਦੀਵਾਲੀ ਦਾ ਸੰਦੇਸ਼ ਸਾਂਝਾ ਕਰ ਰਹੇ ਹਾਂ। ਦੀਵਾਲੀ ਦੇ ਜਸ਼ਨਾਂ ਦੀ ਸ਼ੁਰੂਆਤ ਇੱਕ ਰਵਾਇਤੀ ਦੀਵੇ ਦੀ ਰੋਸ਼ਨੀ ਦੀ ਰਸਮ ਨਾਲ ਹੋਈ। ਇਸ ਮੌਕੇ ਕੋਵਿਡ ਦੀ ਲੜਾਈ ਵਿੱਚ ਸ਼ਾਮਿਲ ਫਰੰਟਲਾਈਨ ਵਰਕਰਾਂ ਨੂੰ ਵੀ ਸਟੇਜ ਤੇ ਸਨਮਾਨਿਤ ਕੀਤਾ ਗਿਆ। ਫਿਲਹਾਲ ਵੱਲ ਪੰਜਾਬੀ ਨਿਊਜ਼ ਵਿੱਚ ਇੰਨਾ ਹੀ। ਹੋਰ ਤਾਜ਼ਾ ਖਬਰਾਂ ਲਈ ਤੁਸੀਂ ਵੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ। ਮੈਨੂੰ ਦਿਓ ਆਗਿਆ। ਧੰਨਵਾਦ।